ਕਹਿ ਰਿਹਾ ਆ, ਧਾਰਨਾ ਗਾ ਕੇ ਜਿਹੜੀਆਂ ਗੱਲਾਂ ਕਹਿ ਰਿਹਾ ਆ, ਪ੍ਰਚਾਰਕਾਂ ਦੇ ਕਿਸੇ ਦੇ ਬੱਖੀ ਚ ਵੱਜਦੀ ਆ, ਕਿਸੇ ਦੇ ਗੋਡੇ ਚ ਵੱਜਦੀ ਆ, ਠੀਕ ਆ। ਹੁਣ ਇੱਕ ਰਾਗੀ ਆ, ਉਹ ਸਟੇਜ ਤੇ ਪੌਣਾ ਘੰਟਾ ਕੀਰਤਨ ਕਰਕੇ ਜਾਂਦਾ ਗੁਰਬਾਣੀ ਦਾ, ਹੈ ਪ੍ਰੋਬਲਮ ਕਿਸੇ ਨੂੰ ਇਹਨਾਂ ਨੂੰ? ਨਾ ਜੀ, ਤਾਂ ਹੀ ਤਾਂ ਸੋਹਣਾ ਲੱਗ ਰਿਹਾ, ਜਚ ਰਿਹਾ ਉਹ। ਆਹ ਦੇਖੋ ਕਹਿੰਦਾ ਵੀਰ ਜੀ ਨੇ ਕਿੰਨਾ ਸੋਹਣਾ ਕੀਰਤਨ ਕੀਤਾ, ਹੁਣ ਕਿਤੇ ਢੱਡਰੀਆਂ ਵਾਲਾ ਲਾਪਾ ਏਦਾਂ ਕੀਰਤਨ ਕਰਨ, ਹਨਾ, ਆਪੇ ਕਹਿਣਗੇ ਵੀ ਵਾਹ ਵਾਹ ਵਾਹ, ਟਕਸਾਲੀ ਟਕਸਾਲੀ ਬੁਰਾ ਕਹਿਣਗੇ ਉਹਨੂੰ? ਨਾ ਜੀ, ਕੋਈ ਵੀ ਇਹੀ ਕਹਿਣਗੇ। ਹਾਂਜੀ, ਹੁਣ ਧਾਰ ਹੁਣ ਉਹਨੇ ਧਾਰਨਾ ਪੜੀ ਪਈ ਪਈ, ਸਿਰ ਦਿੱਤੀਆਂ ਪਿਆਰਾ ਮਿਲ ਜਾਏ, ਹਾਂਜੀ, ਸੌਦਾ ਤਾਂ ਵੀ ਸਸਤਾ ਹੈ। ਹਾਂਜੀ ਹਾਂਜੀ, ਠੀਕ ਆ। ਪੜ ਕੇ ਨਾ ਏਦਾਂ ਜਦੋਂ 5 ਮਿੰਟ ਗਾ ਕੇ ਜਦੋਂ ਜਦੋਂ ਉਹਨੇ ਵਿਚਾਲੇ ਏਦਾਂ ਕਿਹਾ, ਕਹਿੰਦੇ ਤੇ ਸਤਸੰਗ ਜੀ ਸਾਡਾ ਪਿਆਰਾ ਸਾਡਾ ਗੁਰੂ ਗਿਆਨ ਆ, ਖਿਆਲ ਰੱਖੀਏ। ਹੁਣ ਦੱਸੋ ਕਿ ਸਿਰ ਦਿੱਤੀਆਂ ਪਿਆਰਾ ਮਿਲ ਜਾਏ, ਕਿਹੜਾ ਮਿਲਣਾ? ਗਿਆਨ। ਠੀਕ ਆ, ਇਹਦੀ ਕੀ ਪ੍ਰੋਬਲਮ ਲੱਗੀ ਕਿਸੇ ਨੂੰ? ਕੋਈ ਵੀ ਨੀ। ਹੁਣ ਤੁਸੀਂ ਤਾਂ ਭਾਈ ਉਹ ਕੀਰਤਨ ਦੇ ਨਾਂ ਦੇ ਉੱਤੇ ਤਾਂ ਆਪਣਾ ਧੰਦਾ, ਹੁਣ ਸ੍ਰੀਨਗਰ ਵਾਲੇ ਵਰਗਾ ਕੀਰਤਨ ਕਰ ਲਊਗਾ ਕੋਈ? ਨਹੀਂ ਜੀ। ਠੀਕ ਆ, ਫਿਰ ਉਹ ਮਨਪ੍ਰੀਤ ਕਾਨਪੁਰੀ ਦਾ ਹਮੇਸ਼ਾ ਕੀਰਤਨ ਕਰਦਾ। ਹਾਂਜੀ ਹਾਂਜੀ ਹਾਂਜੀ, ਠੀਕ ਆ। ਫਿਰ ਉਹ ਅਖੰਡ ਕੀਰਤਨੀਆਂ ਜਿੰਨਾ ਕੀਰਤਨ ਕਰ ਲਓਗੇ, ਇਹ ਸਹੀ ਗੱਲ ਹੈ ਜੀ, ਜਦੋਂ ਤੱਕ ਕਬੂਲ ਕਰ ਲੈਣ। ਹੁਣ ਹੌਲੀ ਹੌਲੀ ਉਧਰ ਖੜ ਰਹੇ ਜਾ ਕੇ ਕਿ ਨਹੀਂ? ਹਾਂਜੀ ਹਾਂਜੀ, ਉਹਨਾਂ ਦੇ ਕੋਲ ਹਨਾ, ਹੁਣ ਵਾਹਿਗੁਰੂ ਵਾਹਿਗੁਰੂ ਕਰਦੇ ਆ ਉਹ, ਇਹਨੀ ਕਹਿ ਦੇਣਾ ਤੇ ਜਿਹੜੀਆਂ ਕੋਲੋਂ ਗੱਲਾਂ। ਮੈਨੂੰ ਤਾਂ ਇਹ ਡਰ ਪਿਆ ਵੀ ਕਿਤੇ ਕਥਾ ਨਾ ਕਰਨੀ ਛੱਡ ਦੇਣ ਇਹ ਇਹਨਾਂ ਕੋ, ਕਿਉਂਕਿ ਜਦੋਂ ਭੰਡਣਾ ਉਹਨੂੰ, ਹੁਣ ਇਹਨਾਂ ਨੂੰ ਇਹ ਨੀ ਪਤਾ ਵੀ ਜੇ ਤੁਹਾਡਾ ਮੂੰਹ ਬੰਦ ਕਰਨ ਲਈ ਉਹਨੀ ਗੱਲ ਸੁਣਾਈ ਨਾ ਢੱਡਰੀ ਵਾਲੇ ਨੇ, ਕਹਿੰਦੇ ਵੀ ਪਿੰਡ ਚ ਕੋਈ ਬੰਦਾ ਕਿਸੇ ਦਾ ਗਧਾ ਲੈਣ ਗਿਆ, ਠੀਕ ਹੈ ਜੀ, ਉਹਨੂੰ ਕਹਿੰਦਾ ਵੀ ਗਧਾ ਅਧਾਰਾ ਦੇ ਦਿਓ, ਮੈਨੂੰ ਚਾਹੀਦਾ। ਉਹ ਕਹਿੰਦਾ ਗਧਾ ਹੈ ਨੀ, ਠੀਕ ਹੈ। ਉਹ ਕਹਿੰਦਾ ਕੀ ਗੱਲ ਹੋਈ? ਤੇ ਉਹ ਕਹਿੰਦਾ ਵੀ ਉਹ ਬੰਦਾ ਜਿਹੜਾ ਗਧਾ ਸੀ, ਉਹ ਕਹਿੰਦਾ ਵੀ ਕੱਲ ਚਰਨ ਗਿਆ ਸੀ, ਹਾਂਜੀ, ਮੁੜ ਕੇ ਨੀ ਆਇਆ, ਠੀਕ ਹੈ ਜੀ। ਹੁਣ ਗੱਲ ਭਰੋਸੇ ਵਾਲੀ ਨੀ ਹੈਗੀ, ਉਦਾਂ ਏਦਾਂ ਚਰਨ ਗਿਆ ਕਿੱਦਾਂ ਨੀ ਆਇਆ? ਉਹ ਜਦ ਤਾਈ ਸਬੱਬ ਨਾਲ ਅੰਦਰੋਂ ਗਧਾ ਹਿਣਕ ਗਿਆ, ਤੇ ਗਧਾ ਹਿਣਕਿਆ, ਉਹ ਬੰਦਾ ਕਹਿੰਦਾ ਦੇਖ ਤਾਂ ਅੰਦਰ ਹੀ ਤਾਂ ਹੈ, ਤੁਸੀਂ ਝੂਠ ਕਾਤੇ ਬੋਲੀ ਜਾਂਦਾ, ਦੇ ਦੇ ਮੈਨੂੰ। ਉਹ ਕਹਿੰਦਾ ਹੁਣ ਤਾਂ ਬਿਲਕੁਲ ਨੀ ਦੇਣਾ, ਜੇ ਦੇਣਾ ਵੀ ਸੀ ਨਾ, ਹੁਣ ਨੀ ਦੇਣਾ ਤੈਨੂੰ, ਤੇ ਤੈਨੂੰ ਮੈਂ ਜਿਹੜੀ ਗੱਲ ਕਹੀ ਆ, ਮੇਰੇ ਕਹਿਣ ਤੇ ਤੈਨੂੰ ਭਰੋਸਾ ਨੀ ਆਇਆ, ਗਧੇ ਦੇ ਹਿਣਕਣ ਤੇ ਭਰੋਸਾ ਤੈਨੂੰ, ਤੈਨੂੰ ਬੰਦੇ ਤੇ ਨੀ ਭਰੋਸਾ, ਗਧੇ ਤੇ ਭਰੋਸਾ, ਹੁਣ ਨੀ ਤੇਰੇ ਵਰਗੇ ਬੰਦੇ ਨੂੰ ਨੀ ਦੇਣਾ, ਠੀਕ ਹੈ। ਉਹ ਕਹਿੰਦੇ ਵੀ ਜਿਹੜੇ ਬੰਦੇ ਇਹ ਜਿਹੜੇ ਨਾ ਬਾਹਰ ਰੌਲਾ ਪਾਉਂਦੇ ਆ, ਜਿਹੜੇ ਗਧੇ ਦੇ ਹਿਣਕਣ ਗਧਿਆਂ ਦੇ ਹਿਣਕਣ ਤੇ ਭਰੋਸਾ ਕਰਦੇ ਆ, ਉਹਨਾਂ ਦੇ ਕਹਿਣੇ ਦੀ ਕੁਛ ਨੀ ਕਰਨਾ, ਜੋ ਮਰਜ਼ੀ ਹੋ ਜਾਏ, ਤੜ ਆ ਜਿਹੜੀ ਜਾਣੀ, ਜਿਹੜੀ ਅੜੀ ਆ ਤੁਹਾਡੀ, ਉਹ ਬਣਨੀ ਆ, ਉਹ ਦਿਖਾਉਣੀ ਆ ਮਨਾ ਕੇ ਅਸੀਂ। ਹੁਣ ਜੇ ਭਲਕੇ ਨੂੰ ਏਦਾਂ ਇਹ ਕਹਿ ਦੇਣ, ਉਹ ਏਦਾਂ ਮੂਹਰੇ, ਮੈਂ ਕਹਿੰਦਾ ਉਹ ਤਾਂ ਫਿਰ ਚੰਗੇ ਆ, ਇਹਨਾਂ ਗੱਲਾਂ ਦਾ ਨੋਟਿਸ ਨੀ ਕਰਦੇ। ਧੁੰਮੇ ਨੇ ਤਿੰਨਾਂ ਨੂੰ ਕਿਹਾ ਸੀ, ਧੁੰਦਾ ਪੰਥਪ੍ਰੀਤ ਨੀ ਬੋਲੇ, ਢੱਡੀਆਂ ਵਾਲੇ ਜਵਾਬ ਦੇ ਦਿੱਤਾ ਠੋਕ। ਹੁਣ ਆ ਜਿਹੜੀ ਗੱਲ ਕਹੀ ਆ, ਲੱਗਦੀ ਤਾਂ ਪੰਥਪ੍ਰੀਤ ਦੇ ਉੱਤੇ ਵੀ ਆ, ਵੀ ਛੈਣਿਆਂ ਢੋਲਕੀਆਂ ਦੇ ਨਾਲ ਗੀਤੇ ਗਾਏ ਆ, ਉਹ ਵੀ ਗਾਉਂਦਾ ਹੀ ਆ, ਹਨਾ, ਉਹਨੂੰ ਤਾਂ ਜਵਾਬ ਨੀ ਦੇਣਾ। ਜੇ ਢੱਡੀਆਂ ਵਾਲੇ ਨੂੰ ਕਹਿ ਦੇਣ ਕਿ ਧੁੰਦਿਆ ਚੱਲ ਆ ਜਾ, ਮੈਂ ਗੁਰਬਾਣੀ ਗਾਉਣਾ, ਜਿਹਨੂੰ ਤੂੰ ਧਾਰਨਾ ਕਹਿੰਦਾ ਨਾ, ਮੈਂ ਕਰਦਾ ਹੁਣ ਦੇਈ ਜਵਾਬ, ਹੁਣ ਕਰ ਗੱਲ, ਜਿਹਨੂੰ ਕਿਤੇ ਸਿੱਧੇ ਸੰਬੋਧਨ ਮੇਰੇ ਵਰਗਾ ਹੋਵੇ ਜਾਣੀ, ਏਦਾਂ ਉਹ ਤਾਂ ਮੈਂ ਕਹਿੰਦਾ ਬਹੁਤ ਇੰਨਾ ਚੰਗਾ ਸੁਭਾਅ ਜਾਣੀ ਢੱਡਰੀ ਵਾਲਿਆਂ ਦਾ, ਇੰਨਾ ਠੰਡਾ ਸੁਭਾਅ ਆ, ਇੰਨਾ ਬਰਦਾਸ਼ਤ ਕਰੀ ਜਾਂਦੇ ਆ, ਹਨਾ, ਕਿੱਥੇ ਖੜਨੇ ਨੂੰ ਜਗ੍ਹਾ ਇਹਨਾਂ ਕੋਲ, ਸਹੀ ਗੱਲ ਹੈ, ਜਾਣੀ ਉੱਦਾਂ ਬੰਦੇ, ਮੈਂ ਕਮਿਊਨਿਟੀ ਦੀ ਗੱਲ ਕਰਦਾ ਵੀ ਇਹ ਬੰਦੇ ਇੰਨਾ ਜ਼ਿਆਦੇ ਉਹਨਾਂ ਦੇ ਨਾਲ ਜਿਹੜਾ ਆ ਇੱਦਾਂ ਡਿੱਗ ਕੇ, ਜਦੋਂ ਸਾਹਮਣੇ ਗਰੰਟੀ ਮੈਂ ਦਿੰਦਾ ਵੀ ਇਹ ਬੰਦੇ ਕਦੇ ਇੱਦਾਂ ਕਰਕੇ ਦਿਖਾ ਲੈਣ, ਇੰਨੀ ਗੱਲ ਉੱਦਾਂ ਸਾਹਮਣੇ ਕਹਿ ਕੇ ਦਿਖਾ ਲੈਣ ਉਹਨਾਂ ਦੀ ਕਿਤੇ ਮੀਟਿੰਗ ਕਰਕੇ, ਠੀਕ ਹੈ, ਕਦੇ ਨੀ ਹੋ ਸਕਦਾ, ਠੀਕ ਹੈ, ਕਮਿਊਨਿਟੀ ਆ ਜਾਣੀ, ਠੀਕ ਹੈ। ਤੇ ਔਰ ਦੂਜੀ ਗੱਲ ਇਹ ਆ ਵੀ ਜਿਹੜੇ ਸਰੋਤੇ ਆ ਉਹ ਪੁੱਛ ਕੇ ਦੇਖ ਲੈਣ, ਫੋਨ ਕਰ ਲੈਣ ਇਹਨੂੰ, ਜਿੰਨੇ ਵੀ ਬੰਦੇ ਫੋਨ ਕਰੂਗੇ, ਪੰਥਪ੍ਰੀਤ ਦੇ ਬੰਦੇ ਫੋਨ ਕਰ ਦੇਣ, ਇਹ ਉਹਦੇ ਬਾਰੇ ਕਹਿ ਦੇਣ, ਉਹਦੇ ਕਰ ਦੇਣ, ਇਹ ਉਹਦੇ ਬਾਰੇ ਕਹਿ ਦੇਣ, ਫਿਰ ਕਹਿਣਾ ਨਹੀਂ ਨਹੀਂ ਇਹ ਤਾਂ ਠੀਕ ਕਰ ਰਹੇ ਆ, ਤੁਸੀਂ ਸਮਝੇ ਨਹੀਂ, ਮੈਂ ਤਾਂ ਭੇਵੇ ਵਾਲੇ ਨੂੰ ਕਿਹਾ, ਉਹ ਗੀਤ ਗਾਉਂਦਾ ਭਾਈ ਸਾਹਿਬ ਤਾਂ ਗੁਰਮੁਖ ਦੀਆਂ ਗੱਲਾਂ ਕਰਦੇ ਆ, ਬਿਲਕੁਲ ਫਿਰ ਇੱਥੇ ਜੇ ਦੋਹਾਂ ਦੇ ਇਕੱਠੇ ਹੋ ਗਏ ਕਹਿੰਦੇ ਨੇ। ਸਾਡੇ ਨਾਲ ਸਰੋਤੇ ਆ, ਸਵਾਗਤ ਹੈ ਜੀ ਤੁਹਾਡਾ। ਵਿਜੇ ਵਾਲੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ ਗੁਰੂ ਫਤਿਹ ਜੀ। ਆਹੀ ਸੇਮ ਕੁਐਸਚਨ ਭਾਈ ਪੰਥਪ੍ਰੀਤ ਨੂੰ ਕੀਤਾ ਗਿਆ ਸੀਗਾ ਜੀ ਮੇਰੇ ਵੱਲੋਂ, ਵੀ ਜਿਹੜਾ ਤੁਸੀਂ ਢੋਲਕੀਆਂ ਨਾਲ ਜਾਂ ਇਸ ਧਾਰਨਾ ਟਾਈਪ ਸੀ ਕੀਰਤਨ ਕਰਦੇ ਹੋ, ਹਾਂਜੀ, ਕੀ ਇਹ ਗੁਰਮਤ ਸਿਧਾਂਤ ਨਾਲ ਸਹੀ ਉਤਰਦਾ? ਹਾਂਜੀ। ਤਾਂ ਉਹਨਾਂ ਦਾ ਜਵਾਬ ਇਹ ਸੀਗਾ ਵੀ ਅਸੀਂ ਜਦੋਂ ਪਿੰਡਾਂ ਚ ਜਾਂਦੇ ਹਾਂ ਖਾਸ ਤੌਰ ਤੇ, ਹਾਂਜੀ, ਜਦੋਂ ਧਾਰਨਾ ਸਟਾਈਲ ਚ ਪੜ੍ਹਦੇ ਹਾਂ ਤਾਂ ਲੋਕਾਂ ਦੀ ਸਮਝ ਛੇਤੀ ਆ ਜਾਂਦਾ, ਇਹ ਤਾਂ ਫਿਰ ਉਹੀ ਗੱਲ ਹੋਈ, ਮਤਲਬ ਵੀ ਨਾ ਆਪਣੀ ਜਿਹੜੀ ਗੱਲ ਆ ਉਹ ਸਹੀ ਆ, ਤੇ ਖਾਸ ਕਰਕੇ ਜਿਹੜੀ ਗੱਲ ਅੱਜ ਕੱਲ ਸਾਡੇ ਬਾਬਾ ਜੀ ਦੀ ਆ ਉਹ ਰੋਂਗ ਆ, ਹਰ ਗੱਲ ਰੋਂਗ ਆ,
ਗੁਰਮੁਖ ਸਿਧਾਂਤ ਦੀ ਗੱਲ ਕਰਦੇ ਹੋ, ਇਹਨਾਂ ਨੇ ਇਹ ਕਿਹਾ ਤਾਂ ਇਨਡਾਇਰੈਕਟਲੀ ਹੈ, ਪਰ ਡਾਇਰੈਕਟਲੀ ਕਹਿਣ ਦੇ ਚੰਗਾ ਹੁੰਦਾ। ਹੁਣ ਸਾਰਿਆਂ ਨੂੰ ਪਤਾ ਵੀ ਇਹ ਕਿੱਥੇ ਗੱਲ ਕਹਿਣਾ ਚਾਹੁੰਦੇ ਆ। ਜਿਹੜੇ ਗੀਤਾਂ ਦੀ ਇਹ ਗੱਲ ਕਰਦੇ ਆ ਵੀ ਇਹ ਕਦੀ ਰਾਗੀਆਂ ਬਾਰੇ ਵੀ ਬੋਲਣਗੇ ਤਾਂ ਹੋਇਆ ਨਹੀਂ? ਬਿਲਕੁਲ ਬਿਲਕੁਲ, ਉਹ ਕਿੰਨੇ ਰਾਗੀ ਨੇ ਦਿੱਲੀ ਵਾਲੇ ਸਤਵਿੰਦਰ ਸਿੰਘ ਹੁਣੀ ਹੈਗੇ ਨੇ, ਗਾਣਿਆਂ ਦੀ ਟਿਊਨ ਚੱਕ ਕੇ ਸੇਮ ਟੂ ਸੇਮ ਹੁੰਦੀ ਆ ਉਹਦੇ ਉੱਪਰ ਆਉਂਦਾ। ਨਹੀਂ ਮੈਂ ਕਹਿੰਦਾ ਬਲਵੀਰ ਸਿੰਘ, ਬਲਵੀਰ ਸਿੰਘ ਵਰਗੇ ਕਿੰਨੇ ਰਾਗੀ ਆ ਜਿਨ੍ਹਾਂ ਨੇ ਕਦੇ ਟਿਊਨ ਵੀ ਨਹੀਂ ਗਾਈ ਹੋਣੀ, ਪਰ ਜੇ ਕਮੀਨ ਜੀ ਦੀਆਂ ਲਿਸਟਾਂ ਉਹਨਾਂ ਦੀਆਂ ਦੇਖਣੀਆਂ ਹੁਣ ਨਿਰਮਲ ਸਿੰਘ ਵਰਗੀਆਂ ਦੀਆਂ, ਹੁਣ ਗੁਰਬਾਣੀ ਗਾਉਣ ਨਾਲ ਕੀ ਹੋ ਜਾਣਾ ਜਾਣੀ? ਕੁਛ ਵੀ ਨੀ ਹੋਣਾ ਜੀ। ਹੁਣ ਉਹ ਬਲਬੀਰ ਸਿੰਘ ਹੋਣੀ ਜਾ ਕੇ ਉਹ ਬਾਬੇ ਦੇ ਪੈਰਾਂ ਚ ਬਹਿ ਕੇ ਕਹਿੰਦੇ ਨੇ ਤੂੰ ਹੀ ਮੇਰਾ ਪਰਮਾਤਮਾ, ਕਿਉਂਕਿ ਉਹ ਬਾਬਾ ਪੈਸੇ ਦੇਈ ਜਾਂਦਾ। ਠੀਕ ਹੈ, ਕਿੱਥੇ ਮੇਲ ਮਿਲਾਪ ਬਾਰੇ ਥੋੜਾ ਜਿਹਾ ਇਹਨਾਂ ਨੂੰ ਸੋਚਣਾ ਚਾਹੀਦਾ ਨਾ ਵੀ ਅਸੀਂ ਕੀ ਗੱਲ ਕਰਨ ਲੱਗੇ ਆ, ਕਿਹਦੇ ਬਾਰੇ ਕਰਨ ਲੱਗੇ ਆ। ਨਹੀਂ ਜੀ, ਗੁਰਮਤ ਦੀ ਗੱਲ ਕਰਦੇ ਆ, ਉਹ ਪ੍ਰੋਫੈਸਰ ਦਰਸ਼ਨ ਸਿੰਘ ਸਾਰੀ ਉਮਰ ਕੇਸ ਸੀ ਉਹਦੇ ਕੀਰਤਨ ਕਰੀ ਗਿਆ, ਜਦਕਿ ਫਿਰ ਤੰਤੀ ਸਾਜਾਂ ਦੇ ਕਰੋ, ਫਿਰ ਤੁਸੀਂ ਪੱਕੇ ਗੁਰਮਤ ਦੇ ਧਾਰਨੀ ਹੋ ਜਾਓ ਨਾ। ਉਹ ਪੰਥਪ੍ਰੀਤ ਕਹਿੰਦਾ ਮੈਂ ਏਅਰਪੋਰਟ ਤੇ 3 ਘੰਟੇ ਬੈਠਾ ਤੇ ਮੈਂ ਅਕਲ ਦਿੱਤੀ, ਮੈਂ ਦੱਸਤਾ ਇਹਨਾਂ ਨੂੰ, ਠੀਕ ਆ। ਤੇ ਧੁੰਦਾ ਜੀ ਕਹੀ ਜਾਂਦੇ ਆ ਵੀ ਹੁਣ ਇਧਰੋਂ ਦਬਾ ਪਿਆ ਤਾਂ ਥੋੜਾ ਜਿਹਾ ਕਹਿੰਦਾ ਮੋੜਾ ਪਿਆ, ਹੁਣ ਮੋੜਾ ਮਤਲਬ ਕਿਹਨੂੰ ਪਿਆ? ਢੋਲਕੀਆਂ ਛੱਡਿਆ ਨੇ ਕਿਹੜੇ ਨੂੰ ਮੋੜਾ ਪਿਆ? ਬਸ ਆ ਵੀ ਢੱਡਰੀ ਵਾਲੇ ਨੂੰ ਮੋੜਾ ਵੀ ਸਾਡੇ ਦਬਾ ਕਰਕੇ ਪਿਆ ਹਨਾ। ਹੁਣ ਜਿਹੜੀ ਘੰਟੇ ਉਹ ਲੱਗੇ ਹੁਣ ਇੱਥੋਂ ਗੱਲ ਹੋ ਗਈ। ਨਹੀਂ ਨਹੀਂ, ਨਾਲੇ ਭਾਈ ਤੁਸੀਂ ਰੋਕ ਲਿਓ ਗਹਾਂ, ਜਿਹੜਾ ਜਿਹੜੀ ਮੁਰੇ ਹਨੇਰੀ ਝੁੱਲਣੀ ਆ ਨਾ ਉਹਨੂੰ ਠੱਲ ਪਾ ਲਿਓ ਹੁਣ ਜਾਣੀ। ਇਹ ਤਾਂ ਬੰਦਿਆਂ ਨੂੰ ਮਰਜ਼ ਹੋਣਾ ਚਾਹੀਦਾ ਸੀ। ਦੇਖੋ ਜੇ ਮਰਜ਼ ਨਹੀਂ ਹੋਣਗੇ ਤਾਂ ਜਿਹੜੀ ਤੁਸੀਂ ਗੱਲ ਕੀਤੀ ਸੀਗੀ ਉਹ 100% ਸਹੀ ਢੁਕਣੀ ਢੁਕਣੀਆਂ, ਉਹ ਅੱਜ ਢੁੱਕ ਜੇ ਭਾਵੇਂ ਹਫ਼ਤੇ ਬਾਅਦ ਢੁੱਕ ਜੇ, ਜਵਾਬ ਇਹਨਾਂ ਨੂੰ ਦੇਣਾ ਪੈਣਾ ਜੀ, ਔਖਾ ਹੋਏ ਨਾ ਨਿਕਲਣਾ। ਬਿਲਕੁਲ, ਉਹਦੇ ਚ ਨਾਲੇ ਦੇਖਣ, ਮੈਂ ਕਹਿੰਦਾ ਚੈਲੰਜ ਆ ਸਾਡਾ, ਸਾਨੂੰ ਸਾਨੂੰ ਆ ਕੇ ਇੱਥੇ ਲੋਕਾਂ ਸਰੋਤਿਆਂ ਦੇ ਸਾਹਮਣੇ ਅਨਸਰਲੈਸ ਕਰ ਦੇਣ ਸਾਨੂੰ ਇੱਕ ਵਾਰੀ ਇਸ ਗੱਲ ਦੇ ਉੱਤੇ ਧੁੰਦਾ ਵਿਚਾਰ ਕਰ ਲੈ, ਜਿਹੜੀ ਉਹਨੇ ਸਟੇਟਮੈਂਟ ਦਿੱਤੀ ਆ ਇਹਦੇ ਉੱਤੇ ਵਿਚਾਰ ਕਰੇ, ਆਉਣੇ ਰੱਖ ਕੇ ਸਾਡੇ ਨਾਲ ਧਾਰਨਾ ਦੇ ਉੱਤੇ। ਨਾਲੇ ਵੀਰ ਜੀ ਇੱਕ ਗੱਲ ਹੋਰ ਆ, ਜਿਵੇਂ ਹੁਣ ਮੰਨ ਲਓ ਜਿਹੜਾ ਕੀਰਤਨ ਆ ਨਾ ਜੀ, ਜਿਹੜਾ ਹੁਣ ਧਾਰਨ ਨਾਲ ਕੀਰਤਨ ਆ, ਜਾਂ ਮੰਨ ਲਓ ਆਪਾਂ ਕੀਰਤਨ ਦੀ ਵੀ ਗੱਲ ਕਰਦੇ ਆ, ਹੁਣ ਗੁਰਬਾਣੀ ਤਾਂ ਰਾਗਾਂ ਚ ਲਿਖੀ ਹੋਈ ਆ, ਹੁਣ ਗੁਰਬਾਣੀ ਦਾ ਸ਼ਬਦ ਸ਼ੁਰੂ ਹੁੰਦਾ ਰਾਗ ਤੋਂ ਸ਼ੁਰੂ ਹੁੰਦਾ ਨਾ ਜੀ, ਇਹਦਾ ਮਤਲਬ ਗੁਰੂ ਸਾਹਿਬ ਨੇ ਦੱਸਿਆ ਨਾ ਸਾਨੂੰ ਵੀ ਇਹ ਰਾਗ ਦੇ ਵਿੱਚ ਆਹ ਸ਼ਬਦ ਦਾ ਕੀਰਤਨ ਹੋਊਗਾ ਜਾਂ ਗਾਇਨ ਕਰਨਾ ਆਪਾਂ ਨੇ। ਫਿਰ ਜਿਹੜਾ ਕੋਈ ਬੰਦਾ ਹੁਣ ਸ਼ੁਰੂਆਤ ਫਿਰ ਤੁਸੀਂ ਭਾਈ ਪੰਥਪ੍ਰੀਤ ਤੋਂ ਹੀ ਕਰੋ, ਭਾਈ ਜੇ ਗੁਰੂ ਸਾਹਿਬ ਨੇ ਕਿਹਾ ਵੀ ਧਨਾਸਰੀ ਰਾਗ ਦੇ ਵਿੱਚ ਆਰਤੀ ਵਾਲਾ ਸ਼ਬਦ ਗਾਣਾ ਵੀ ਤੂੰ ਧਾਰਨਾ ਦਾ ਕਿਉਂ ਪੜਦਾ, ਇਹ ਤਾਂ ਗੱਲ ਉਹੀ ਹੋਗੀ ਗੁਰੂ ਸਾਹਿਬ ਦਾ, ਮੈਂ ਤੇਰਾ ਫਰਮਾਨ ਨੀ ਮੰਨਦਾ ਬਾਈ, ਮੈਂ ਤਾਂ ਇਸ ਤਰ੍ਹਾਂ ਹੀ ਕਹੂੰਗਾ। ਨਾਲੇ ਨਾਲੇ ਵੀਰ ਵੱਡੀ ਗੱਲ ਇਹ ਆ, ਜਿਹੜਾ ਨਾ ਰਾਗ ਆ, ਰਾਗ ਜਿਹਦਾ ਨਾ ਗ੍ਰੰਥ ਆ, ਜਿਹੜਾ ਜਿਹੜੇ ਪੱਤਰੇ ਆ ਜਿਲਦ ਆ ਜੀ, ਉਹਦਾ ਗੁਰੂ ਨਾਲ ਕੋਈ ਸੰਬੰਧ ਨੀ ਹੈਗਾ ਜੀ। ਇੱਦਾਂ ਹੀ ਜਿਹੜੀ ਜਿਹੜੀ ਲਿਖਤ ਆ ਨਾ, ਉਹਦਾ ਰਾਗ ਨਾਲ ਕੋਈ ਸੰਬੰਧ ਨੀ ਹੈਗਾ ਜੀ। ਉਹ ਰਾਗ ਦਾ ਇੱਕ ਭਾਂਡਾ ਆ ਜੀ, ਜਿੱਦਾਂ ਹੁਣ ਖਾਣਾ ਆ, ਖਾਣਾ ਤੁਸੀਂ ਭਾਂਡੇ ਚ ਪਾ ਕੇ ਫੜਾ ਦਿੱਤਾ ਅਗਲੇ ਨੂੰ, ਠੀਕ ਹੈ, ਉਹ ਥਾਲੀ ਚ ਵੀ ਪੈ ਸਕਦਾ ਉਹ, ਠੀਕ ਹੈ। ਹੁਣ ਪਾਣੀ ਆ, ਪਾਣੀ ਗਲਾਸ ਚ ਵੀ ਪਾ ਸਕਦੇ ਤੁਸੀਂ, ਬਿਲਕੁਲ, ਬੋਤਲ ਜੇ ਵਿੱਚ ਹੋਊਗਾ ਤੁਸੀਂ ਉਹ ਜਿਹੜੀ ਸਟਰਾ ਉਹਦੇ ਨਾਲ ਪੀ ਸਕਦੇ, ਕੋਈ ਬੁੱਕ ਚ ਵੀ ਪੀ ਸਕਦਾ। ਐਗਜੈਕਟਲੀ, ਹੁਣ ਜਿਹੜਾ ਜਿਹੜਾ ਰਾਗ ਆ ਨਾ, ਉਹ ਤਾਂ ਭਾਂਡਾ ਆ, ਇੰਪੋਰਟੈਂਟ ਆ ਜਿਹੜੀ ਗੱਲ ਕਹੀ ਗਈ ਆ। ਹੁਣ ਗੱਲ ਕਹਿਣੇ ਵਾਲਾ ਤੇ ਗੱਲ ਮੰਨਣੇ ਵਾਲਾ ਉਹ ਕੀ, ਉਹਦੇ ਬਾਰੇ ਤਾਂ ਹੁਣ ਜਿਹੜੀ ਆਪਾਂ ਪਹਿਲਾਂ ਪੰਕਤੀ ਦੀ ਆਸਾ ਕੀ ਵਾਰ ਦੀ ਗੱਲ ਕਰਦੇ ਵੀ ਕੋਈ ਗਾਵੇ ਰਾਗੀ ਦਾਦੀ ਬੈਦੀ ਬਹੁ ਭਾਂਤ ਘਰ ਨਹੀਂ ਹਰ ਹਰ ਭੀਜਾ, ਐਗਜੈਕਟਲੀ, ਹਾਂਜੀ, ਉਹਨੇ ਕਾਰਨ ਦੱਸ ਦਿੱਤਾ, ਅੱਗੋ ਜਵਾਬ ਵੀ ਮਿਲ ਗਿਆ। ਹੁਣ ਜੇ ਉਹਦੇ ਉਹਦੇ ਉਲਟ ਜਿਹੜੀ ਆ, ਜਿਹੜੀ ਜਿਹੜੀ ਉਲਟ ਜਿਹੜੀ ਦੂਜੀ ਪੰਕਤੀ ਆਉਂਦੀ ਆ ਵੀ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ, ਠੀਕ ਹੈ, ਉਹ ਗੱਲ ਹੈਗੀ ਆ ਜਿਹੜੇ ਕਮਿਟਡ ਆ, ਜਿਹਦੇ ਅੰਦਰ ਕੱਪ ਨਹੀਂ ਹੈਗਾ, ਠੀਕ ਹੈ, ਉਹਦੇ ਸ਼ਬਦਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸ਼ਬਦ ਜਿਹੜਾ ਬੰਦਾ ਕਮੀਣਾ ਆ, ਤੁਸੀਂ ਦੇਖ ਲਓ ਜਿਹੜਾ ਬੰਦਾ ਕਮੀਣਾ ਆ, ਤੁਸੀਂ ਵੀਰ ਆਪਣੇ ਸਰੋਤਿਆਂ ਨੂੰ ਬੇਨਤੀ ਆ ਕਿ ਬਾਹਰੋਂ ਆਪਣੀ ਘਰਵਾਲੀ ਦੇ ਸਾਹਮਣੇ ਜਾਂ ਘਰਵਾਲੀ ਦੀ ਸਹੇਲੀ ਨੂੰ ਕੋਈ ਤੁਸੀਂ ਉਦਾਂ ਦੀ ਗੱਲ ਕਹਿ ਦਿਓ, ਛੇੜ ਦਿਓ, ਉਹਨੂੰ ਮਜ਼ਾਕ ਕਰ ਦਿਓ, ਉਹ ਤੋਂ ਬਾਅਦ ਘਰ ਆ ਕੇ ਆਪਣੀ ਵਹੁਟੀ ਦੀਆਂ ਸਿਫਤਾਂ ਕਰਿਓ ਮੂੰਹ ਤੇ, ਜਾਣੀ ਚੁੱਪ ਕਰਕੇ ਸੌਂਝ ਮੂੰਹ ਜਾ ਕੇ ਤਾਂ ਸੁਖੀ ਰਹਿ ਜੂਗੇ, ਜੇ ਆ ਕੇ ਸਿਫਤ ਕਰਨ ਲੱਗੇ ਤਾਂ ਪੱਕੇ ਬੇਲਣੇ ਖਾਉਂਗੇ। ਅਗਲੀ ਇਹੀ ਕਹੂਗੀ ਤਾਂ ਕੰਜਰਾ, ਹੁਣ ਲੱਗਾ ਪੱਠੇ ਪਾਉਣ ਮੈਨੂੰ, ਪਹਿਲਾਂ ਪਾਰਟੀ ਜਿਹੜੀ ਖੇਡ ਆਉਂਦਾ ਸੀ ਉੱਥੇ ਮੈਂ ਦੇਖਦੀ ਨੀ ਤੈਨੂੰ ਕੀ ਕਰਦਾ ਸੀ, ਬਿਲਕੁਲ, ਤੇ ਗੁਰੂ ਨਾ ਪੁੱਛਦਾ ਹੋਊਗਾ ਸਾਨੂੰ, ਗੁਰੂ ਵੀ ਇਹੀ ਕਹਿੰਦਾ ਹੋਊਗਾ ਕਮੀਣਿਆਂ ਜਿਹੜੀਆਂ ਹਰਾਮਜ਼ਾਦੀਆਂ ਕਰਦਾ ਆਇਆ, ਬਾਹਰ ਤੋਂ ਜੋਕਸ਼ ਕਰਦਾ ਆਇਆ, ਬਿਲਕੁਲ, ਹੁਣ ਮੈਨੂੰ ਆ ਕੇ ਤੂੰ ਲੱਗਾ ਇੱਥੇ ਮਿੱਠਾ ਮਿੱਠਾ ਰਾਗ ਸੁਣਾਉਣ ਲੱਗ ਪਿਆ, ਮੈਨੂੰ ਮਿੱਠਾ ਮਿੱਠਾ ਰੋਣ ਲੱਗ ਗਿਆ, ਫਿਰ ਮੈਂ ਧੁਰਕੀ ਬਾਣੀ ਨੂੰ ਲੱਗਾ ਮੈਂ ਗਾਉਣ, ਹੁਣ ਜਗਾਦਰੀ ਅਰਗੀ ਮਿੱਠੀ ਬਾਣੀ ਕੌਣ ਗਾਲੂਗਾ,
ਕਿਤੇ ਵੀ ਨੀ, ਇੰਨਾ ਮਿੱਠਾ ਬੋਲ ਵੀ ਕੌਣ ਲਵੇਗਾ ਜੀ, ਕੋਈ ਵੀ ਨੀ। ਹਾਂ ਬਸ ਗੱਲ ਤਾਂ ਹੁਣ ਵੀਰਾ ਇੱਥੇ ਆ ਵੀ ਜਿਹੜੇ ਅਸੀਂ ਜਿਹੜੀ ਨਾ ਅਸੀਂ ਵੈਸੇ ਵੀ ਗੱਲ ਕਰਦੇ ਹੁੰਦੇ ਹਾਂ ਤੇ ਆਪਣੀ ਔਕਾਤ ਵਿੱਚ ਆਈਏ, ਜਿੱਦਾਂ ਦੇ ਹੈਗੇ ਆ ਉਦਾਂ ਦੇ ਦਿਸਦੇ। ਇਹ ਜੇ ਹੁਣ ਧੁੰਦੇ ਹੋਣੀ ਜੇ ਇੰਨੀ ਹਿੰਮਤ ਨਹੀਂ ਕਰ ਸਕਦੇ, ਜਿਹਦੇ ਬਾਰੇ ਗੱਲ ਸੀਗੀ ਇਹ ਗੱਲ ਠੋਕੇ, ਜੇ ਇਹਨੂੰ ਲੱਗਦਾ ਸੀ ਇੱਦਾਂ ਫੇਰ ਵੀ ਗੱਲ ਕਹਿ ਦਿੰਦਾ ਵੀ ਦੇਖੋ ਸਤਸੰਗ ਜੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਆ, ਠੀਕ ਹੈ ਨਾ, ਗੱਲ ਕਹਿੰਦੇ ਆ ਨਾ ਗੁਰਮਤ ਦੀ, ਠੀਕ ਹੈ। ਹੁਣ ਪੰਥਪ੍ਰੀਤ ਸਿੰਘ ਆ ਤੇ ਛੈਣੇ ਵੀ ਵਜਾਉਂਦੇ ਆ, ਢੋਲਕੀ ਵੀ ਵਜਾਉਂਦੇ ਆ, ਢਪਾਲੀ ਦੇ ਪਿੰਡ ਬੈਠ ਕੇ ਵੀ ਜਾਣੀ ਇਹ ਗੱਲ ਨਹੀਂ ਕਹਿ ਸਕਿਆ ਇੰਨੀ ਆਪਣੇ, ਹੁਣ ਇੰਨੀ ਤੀਲੀ ਲਾਤੀ ਆ ਜਾਣੀ, ਹੈਨਾ, ਢੋਲਕੀਆਂ ਛੈਣੇ ਨਾ ਗੀਤੇ ਗਾਏ ਆ। ਹੁਣ ਪੰਥਪ੍ਰੀਤ ਨੂੰ ਦੋ ਤਿੰਨ ਸਾਲ ਹੋ ਗਏ, ਕਈ ਵਾਰ ਉਹ ਗੱਲ ਕਹਿ ਚੁੱਕਾ ਤੇ ਹੁਣ ਅਸੀਂ ਜਿਹੜਾ ਨਾ ਧਾਰਨਾ ਆ ਉਹ ਅਸੀਂ ਘਟਾ ਦਿੱਤੀ, ਬਹੁਤ ਘਟਾ ਦਿੱਤੀ ਹੈ, ਠੀਕ ਹੈ। ਤੁਸੀਂ ਦੇਖ ਵੀ ਲਿਆ ਸ਼ੁਰੂ ਚ ਕੀਰਤਨ ਕਰਦਾ, ਮਤਲਬ ਗੁਰਬਾਣੀ ਦਾ ਕੀਰਤਨ ਤਾਂ ਉਹਨੂੰ ਜਾਣੀ, ਜਿਹਨੂੰ ਧੁੰਦਾ ਕੀਰਤਨ ਕਹਿੰਦਾ ਉਹਨੂੰ ਨੀ ਆਉਂਦਾ, ਉਹ ਕੁਲਵਿੰਦਰ ਸਿੰਘ ਦਾ ਸਿੱਖਣ ਲੱਗਾ ਆ ਉਹ, ਠੀਕ ਹੈ। ਨਾਲੇ ਆਵਾਜ਼ ਵੀ ਸੂਟ ਨਹੀਂ ਕਰਦੀ, ਕਰਦੀ, ਪਰ ਚਲੋ ਠੀਕ ਹੈ, ਉਹਨਾਂ ਦਾ ਇੱਕ ਆਪਣਾ ਤਰੀਕਾ ਹੋਊਗਾ, ਆਪਣਾ ਇੱਕ ਸ਼ੌਂਕ ਹੋਊਗਾ ਪਗਾਉਂਦੇ ਆ। ਪਰ ਜਿਹੜੀ ਗੱਲ ਕਿਸੇ ਨੂੰ ਕਹਿਣੀ ਵੀ ਨਾ ਨਾ ਤੁਸੀਂ ਗਾਣਿਆਂ ਤੇ ਧਾਰਨਾ, ਪਹਿਲਾਂ ਆਪਣੀ ਪੀੜ੍ਹੀ ਦੇ ਵਿੱਚ ਵੀ ਸੋਟਾਂ ਮਾਰੋ ਨਾ। ਨਹੀਂ ਉਹ ਜਿਹੜੀ ਕਮੀਨਗੀ ਕਰਨੀ ਆ ਤੁਸੀਂ, ਉਹ ਚਾਹੇ ਹੁਣ ਤੁਸੀਂ, ਮੈਂ ਜਿਹੜੀ ਗੱਲ ਕਰਦਾ ਸੀ ਵੀ ਤੁਸੀਂ ਆਪਣੀ ਵਾਈਫ ਦੇ ਸਾਹਮਣੇ ਉਹਦੀ ਸਹੇਲੀ ਨੂੰ ਛੇੜਦੇ, ਮਜ਼ਾਕ ਕਰਦੇ ਆ, ਕੋਈ ਫਲਰਟ ਕਰਦੇ ਆ, ਹਨਾ, ਉਹ ਉਹ ਚਾਹੇ ਤੁਸੀਂ ਵਾਰਤਕ ਵਿੱਚ ਕਰਦੇ ਹੋ, ਚਾਹੇ ਗੁਲਾਮ ਅਲੀ ਦੀ ਗਜ਼ਲ ਸੁਣਾ ਕੇ ਕਰਦੇ ਹੋ, ਚਾਹੇ ਨੁਸਰਤ ਫਤਿਹ ਅਲੀ ਖਾਨ ਦੀ ਸੁਣਾ ਦਿਓ, ਚਾਹੇ ਫਿਲਮ ਦਾ ਗਾਣਾ ਸੁਣਾ ਦਿਓ, ਜਾਣੀ ਬਿਲਕੁਲ ਉਹ ਫਰਕ ਪਊਗਾ ਉਹਦੇ ਨਾਲ, ਜਿਹੜੀ ਕਮੀਨਗੀ ਆ, ਕਮੀਨਗੀ ਤਾਂ ਕਮੀਨਗੀ ਆ ਨਾ, ਬਿਲਕੁਲ ਬਿਲਕੁਲ ਜੀ, ਕੋਈ ਗੱਲ ਨੀ ਵੀਰ ਜੀ, ਕਰੋ ਤੁਸੀਂ ਕੰਟੀਨਿਊ, ਮੈਂ ਸੁਣਦਾ ਜੀ। ਸਾਡੇ ਨਾਲ ਇੱਕ